मेरे पेपर का विषय बाजीगरनिया का गिद्धा ते बोलियां अध्ययन ते मुलांकण लोक नाच गिद्धे दे विशेष प्रसंग विच। पेपर का विषय चुनण तो पहला मेरे दिमाग च आया कि बाजीगरनिया ते मरासियां दो शब्द वरते जाते, मरासना का गिद्धा ते बाजीगर का गिद्धा, किते किते सेंसना का गिद्धा भी कहा जाता, यह भी मिलिया मैनू फील्ड वर्क के दौरान। इन्हां दे नाल गिद्धा शब्द जुड़िया होने करके इहदी जिहड़ी तार आ उह लोक नाच गिद्धे दे प्रसंग दे विच किते जुड़दी है, यही देखण दी कोशिश कीती। दूजी गल कि गिद्धे दी इस नाच वनगी दे नां नाल बाजीगरनियां ते मरासना शब्द क्यों जुड़िया, जदों कि बाजीगर ते मरासी पंजाब विच दो वक्खो वक्खरे कबीले आ जिन्हां दा मूल काम क्रमवार बाजियां पाउणा नकलां करना सी, जो कि मूल रूप विच मरदावे काम सी बहुत ही ज़्यादा। फिर इहदे विच औरतां कदों तों शामिल होईआं? सो इस विचार चर्चा चों मेरे सामने ये भी सवाल उठता सी कि जदों पंजाब दे अपरोकत कबीलियां ने आपो अपने विशेष पेशावर कार्य हन जो किते ना किते पंजाब दीआं लोक कलावां नाल जुड़े आ, तो फिर इस गिद्धे नाल इन्हां दा नाम किवें जुड़िया। दूजा सवाल इस चर्चा चों ये भी निकलता है कि गिद्धे दी इस वनगी नूं इन्हां कबीलियां दीआं औरतां ने क्यों किवें ते कदों अपनाया। इन्हां सवालों नूं लैके मैं माझे दे ते दुआबे दे ते मालवे दे पिंडां दे विच गया, उन्हां नूं मिलिया जिहड़ियां औरतां खुशी दे समय घरां दे विच टोली नुमा होकर जांदियां, ते उन्हां दे वक्रे वक्रे ओपीनियन सीगे, सारयां दी अपनी अपनी डिस्क्रिप्शन वक्री सी, पर जिहड़ा कॉमन सी मैं उन्हूं एक लिया कि उन्हां दा उन्हां विचों एक कोट आ, पिंड फरीदसरा दे विच औरत सी पूती मरासन जिहदा असली नां सी मिंदो, फरीदसरा पिंड दे कोल कपूरथला डिस्ट्रिक्ट दे कोल। उन्हें मैनूं कहा कि गल इदां भाऊ जी, पहलो पहल बाबे नानक नाल इक भाई मरदाना हुंदा सी, उह साडी कुल चों सी, बाबा नानक जिथे भी जांदा उहनूं नाल लैके जांदा, जिहड़े भी पिंड च रुकदे मरदाना उत्थों लोगां तों कुछ खाण नूं मंगदा, बाबा नानक गुस्से च बोलदा तूं हरदम भुखा रहिंदा है, लोगों तों कुछ ना कुछ मंगदा रहिंदा है, ते फिर उन्हें मरदाने नूं गुस्से दे विच दरसीस दित्ती कि जा तुसीं सारी उम्र मंगदे रहोगे, उदों तों लैके हुण तक साडे वड्ड वडेरे इदां ही तुहाडे वर्गियां कोलों मंगदे आए आ, पहलां बंदे मंगदे सी, महंगाई बड़ी हो गई है, खर्चे किन्ने आ, फिर असां बंदिआं नाल जाणा शुरू कीता, हुण दोनां जणिआं दा गिआ ही सरदा, बच्चे काम नहीं अपनाउंदे, हुण तुसीं वी दोनों ही जाणे मास्टर लगे होणा, मेरे नाल मेरी वाइफ सी, ਉਹ ਪਹਿਲਾਂ ਤਾਂ ਮੇਰੇ ਘਰ ਵਾਲਾ ਹੀ ਜਾਂਦਾ ਸੀ ਵਿਆਹ ਸ਼ਾਦੀਆਂ 'ਤੇ, ਹੁਣ ਇਹਦੇ ਨਾਲ ਜਾਣ ਵਾਲਾ ਕੋਈ ਨਹੀਂ, ਫਿਰ ਮੈਂ ਜਾਣ ਲੱਗ ਗਈ, ਉਹ ਮੇਰੀ ਵੱਡੀ ਨੂੰਹ ਅਤੇ ਮੇਰੇ ਸ਼ਰੀਕੇ 'ਚੋਂ ਦੋ ਜਾਣੀਆਂ ਵੀ ਮੇਰੇ ਨਾਲ ਜਾਂਦੀਆਂ। ਮੇਰਾ ਘਰ ਵਾਲਾ ਦੱਸਦਾ ਮੇਰਾ ਦਾਦਾ ਸਹੁਰਾ ਅਤੇ ਸਹੁਰਾ ਦੋਨੋਂ ਵਿਆਹਾਂ 'ਚ ਨਕਲਾਂ ਕਰਦੇ ਸੀ, ਇਹ ਕੰਮ ਹੁਣ ਘੱਟ ਗਿਆ, ਆ ਟੀ ਵੀ ਮੋਬਾਈਲਾਂ ਨੇ ਕੰਮ ਮੰਦੇ ਕਰਤੇ, ਚੱਲ ਕੋਈ ਕੰਮ ਤਾਂ ਕਰਨਾ ਹੋਇਆ ਕੰਮ 'ਚ ਕਾਹਦੀ ਸ਼ਰਮ। ਇਹ ਉਹਦੀ ਕੋਟ ਸੀ ਜਿੱਥੋਂ ਇਹ ਸਪਸ਼ਟ ਹੁੰਦਾ ਕਿ ਕੰਮਾਂ ਨੂੰ ਕਿਵੇਂ ਸੱਟ ਲੱਗੀ ਅਤੇ ਕਿਵੇਂ ਉਹਨਾਂ ਨੇ। ਸੋ ਇੱਥੋਂ ਪੰਜਾਬ ਦੇ ਪਿੰਡ ਜਦੋਂ ਆਧੁਨਿਕਤਾ ਦੀ ਲਪੇਟ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ, ਅਤੇ ਕਿਵੇਂ ਲੋਕ ਧੰਦੇ ਅਤੇ ਕਲਾਵਾਂ ਆਪਦਾ ਰੂਪ ਬਦਲਦੀਆਂ, ਪੁਰਾਣੀ ਪੀੜ੍ਹੀ ਤਾਂ ਜਿਵੇਂ ਕਿਵੇਂ ਕਿੱਤਿਆਂ ਦੇ ਨਾਲ ਆਪਣਾ ਨਿਰਵਾਹ ਕਰਦੀ ਰਹੀ, ਪਰ ਅਜੋਕੀ ਨਵੀਂ ਉੱਠੀ ਪੀੜ੍ਹੀ ਇਹਨਾਂ ਕੰਮਾਂ ਨੂੰ ਨਹੀਂ ਅਪਣਾਉਂਦੀ, ਉਹਨਾਂ ਨੂੰ ਲੱਗਦਾ ਇਹ ਦਿਹਾਤੀ ਕੰਮ ਆ। ਸੋ ਉਹਨਾਂ ਨੇ ਹੁਣ ਇਹ ਵੀ ਆ ਕਿ ਕਿੰਨਾ ਕੁ ਚਿਰ ਉਹ ਵੇਟ ਕਰਨ, ਇੱਕ ਸਾਲ ਦੇ ਵਿੱਚ ਕਿਸੇ ਮੇਲੇ ਦੇ ਵਿੱਚ ਜੇ ਬਾਜੀਆਂ ਪੈਂਦੀਆਂ ਸੀ ਅਤੇ ਹੁਣ ਆਪਣੇ ਮੋਬਾਈਲ ਦੇ ਵਿੱਚ ਉਹ ਬੰਦਾ ਦੇਖ ਲੈਂਦਾ, ਤਾਂ ਕਲਾਵਾਂ ਦਾ ਕਰੇਜ਼ ਘੱਟ ਗਿਆ, ਅਤੇ ਉਹ ਕਹਿੰਦੀ ਅਸੀਂ ਇਹ ਮੰਗਣ ਦੇ ਨਾਲ ਜੋੜ ਲਿਆ। ਦੂਜੀ ਗੱਲ ਮੇਰਾ ਇਹ ਸੀਗਾ ਕਿ ਲਾਹੌਰ ਦੀਆਂ ਮਰਾਸਣਾਂ ਨੂੰ ਕੌਣ ਨਹੀਂ ਜਾਣਦਾ, ਜਿਹੜੀਆਂ ਵੈਣ ਪਾਉਣ ਲਈ ਮੋਹਰੀ ਹੁੰਦੀਆਂ ਸੀਗੀਆਂ, ਆਗੂ ਦਾ ਰੋਲ ਨਿਭਾਉਂਦੀਆਂ ਸੀ, ਗਾਉਣਾ ਇਹਨਾਂ ਦੇ ਖੂਨ 'ਚ ਆ ਇਹਨਾਂ ਔਰਤਾਂ ਦੇ, ਸੂਈਆਂ ਕੰਧੂਈਆਂ ਵੇਚਦੀਆਂ ਪਿੰਡਾਂ ਦੇ ਵਿੱਚ, ਆਮ ਜਿਹੜੇ ਮੇਰੇ ਤੋਂ ਪਹਿਲੇ ਸੱਜਣ ਬੈਠੇ ਆ ਉਹਨਾਂ ਨੂੰ ਪਤਾ ਕਿ ਉਹ ਕਿਵੇਂ ਆਉਂਦੀਆਂ ਰਹੀਆਂ। ਸੋ ਬਾਜੀਗਰਨੀਆਂ ਦਾ ਮਰਾਸਣਾਂ ਦਾ ਗਿੱਧਾ ਅਸਲ ਵਿੱਚ ਮੰਗਦੀਆਂ ਦੀ ਟੋਲੀ ਗਾਇਣ ਵਾਲੀ ਹੈ, ਇਸ ਟੋਲੀ ਵਿੱਚ ਗਾਉਣ ਵਾਲੀਆਂ ਸਾਰੀਆਂ ਔਰਤਾਂ ਹੁੰਦੀਆਂ, ਜਿਨ੍ਹਾਂ ਦੀ ਗਿਣਤੀ 5 ਤੋਂ 10 ਤੱਕ ਹੁੰਦੀ ਹੈ, ਇਹ ਵਿਆਹ ਸ਼ਾਦੀਆਂ ਜਾਂ ਖੁਸ਼ੀ ਦੇ ਸਮੇਂ ਘਰਾਂ ਵਿੱਚ ਟੋਲੀ ਰੂਪ ਵਿੱਚ ਮੰਗਣ ਜਾਂਦੀਆਂ। ਮਾਲਵੇ ਵਿੱਚ ਇਹਨਾਂ ਗਾਇਣ ਵਾਨਗੀ ਇਸ ਗਾਇਣ ਵਾਨਗੀ ਨੂੰ ਛੱਜ ਘਾੜਨੀਆਂ ਜਾਂ ਬਾਜੀਗਰਨੀਆਂ ਦਾ ਗਿੱਧਾ ਕਿਹਾ ਜਾਂਦਾ ਹੈ, ਦੁਆਬੇ ਵਿੱਚ ਅਤੇ ਮਾਝੇ ਵਿੱਚ ਇਹਨਾਂ ਨੂੰ ਮਰਾਸਣਾਂ ਦਾ ਗਿੱਧਾ ਕਿਹਾ ਜਾਂਦਾ ਹੈ। ਇਹਨਾਂ ਦੀ ਗਾਇਣ ਵਾਨਗੀ ਨੂੰ ਗਿੱਧਾ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਦੇਖਣ ਨੂੰ ਆਮ ਤੌਰ 'ਤੇ ਇਹ ਔਰਤਾਂ ਗਿੱਧੇ ਦੀ ਪੇਸ਼ਕਾਰੀ ਦਿੰਦੀਆਂ, ਪਰ ਪੇਸ਼ਕਾਰੀ ਲੋਕ ਨਾਚ ਗਿੱਧੇ ਤੋਂ ਬਹੁਤ ਭਿੰਨ ਹੈ। ਇਸ ਗਾਇਣ ਵਾਨਗੀ ਵਿੱਚ ਗਾਉਣ ਅਤੇ ਨਾਚ ਦੋਨੋਂ ਬਰਾਬਰ ਚੱਲਦੇ ਆ, ਇਹ ਵਾਨਗੀ ਜਿੱਥੇ ਇੱਕੋ ਸਮੇਂ ਗਾਇਣ ਵਾਨਗੀ ਨਾਲ ਸੰਬੰਧਿਤ ਆ, ਉੱਥੇ ਇਹਦੇ ਵਿੱਚ ਨਾਚ ਪਰੰਪਰਾ ਨਾਲ ਜੁੜਦੀ ਹੈ। ਟੋਲੀ ਵਾਲੀਆਂ ਸਾਰੀਆਂ ਔਰਤਾਂ ਗੋਲ ਘੇਰਾ ਬਣਾ ਕੇ ਇੱਕੋ ਸਾਹ ਬਿਨਾਂ ਰੁਕਿਆਂ ਲੜੀਦਾਰ ਰੂਪ ਵਿੱਚ ਰਲ ਕੇ ਬੋਲੀਆਂ ਪਾਉਂਦੀਆਂ, ਤਾੜੀ ਮਾਰਦੀਆਂ, ਜਦੋਂ ਕਿ ਇੱਕ ਜਾਂ ਦੋ ਔਰਤਾਂ ਘੇਰੇ ਵਿੱਚ ਨੱਚਦੀਆਂ। ਕਦੇ ਕਦੇ ਬੋਲੀਆਂ ਤੋਂ ਬਿਨਾਂ ਪ੍ਰਚਲਿਤ ਰਿਕਾਰਡ ਹੋਏ ਗੀਤ ਵੀ ਆਪਣੇ ਲਹਿਜ਼ੇ ਵਿੱਚ ਗਾਉਂਦੀਆਂ। ਇਹਨਾਂ ਦੀਆਂ ਬੋਲੀਆਂ ਜਾਂ ਗੀਤਾਂ ਵਿੱਚ ਫੁੱਫੜ, ਮਾਮੇ, ਜੀਜੇ ਜਾਂ ਮਰਦਾਂ ਦਾ ਜ਼ਿਕਰ ਆ ਜਿਹੜਾ ਉਹ ਜ਼ਿਆਦਾ ਹੁੰਦਾ, ਸ਼ਾਇਦ ਇਸ ਕਰਕੇ ਕਿਉਂਕਿ ਉਹਨਾਂ ਨੇ ਲਾਗ ਆ ਜਿਹੜਾ ਉਹ ਉਹਨਾਂ ਤੋਂ ਹੀ ਲੈਣਾ ਹੁੰਦਾ। ਆਮ ਤੌਰ 'ਤੇ ਇਹਨਾਂ ਦੇ ਦਰਸ਼ਕ ਘਰਾਂ ਵਿਚਲੇ ਮਰਦ ਹੁੰਦੇ ਆ। ਇਸ ਗਿੱਧੇ ਨੂੰ ਜਦੋਂ ਪੰਜਾਬੀ ਲੋਕ ਨਾਚ ਦੇ ਅੰਤਰਗਤ ਰੱਖ ਕੇ ਦੇਖਦੇ ਹਾਂ, ਤਾਂ ਇਹਦੇ ਵਿੱਚ ਰੂਪਾਕਾਰਕ ਅਤੇ ਬਣਤਰ ਪੱਖੋਂ ਬਹੁਤ ਵਖਰੇਵੇਂ ਆ, ਜਿਹੜੇ ਇਸ ਪੇਪਰ ਦੇ ਵਿੱਚ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਆ। ਗਿੱਧੇ ਦੇ ਸਰੂਪ ਨੂੰ ਜਦੋਂ ਅਸੀਂ ਕਰਦੇ ਹਾਂ ਡਿਫਾਈਨ, ਤਾਂ
वैसे तो कोई टाइम लिमिट नहीं होंगी कि असं उसका आदि मध्य ते अंत मिथिए भावें कि लोग मेलियां किया जाता टाइम के अकॉर्डिंगली, पर जिहड़ा पिंड विच गिद्धा पैंदा सी मैडम चरणजीत होर ने इस ते काफ़ी काम किया हुआ, तो उसकी कोई टाइम लिमिट नहीं होंगी, उसकी स्टार्टिंग भी वो आप ही कर दियां सीगियां मध्य दे विच जाके उसका माध्य जिहड़ा वो तेज चाल वाली बोलियां दे नाल हुंदा सी, ते अंत दे विच जिहड़ा हैगा असीसां वंडदियां होईआं भविख सुनहरे सुपने संकल्प दियां होईआं गिद्धे दी किसे भी वानगी दे विच देखण योग आ कि वह समाप्ति कर दियां। तो गिद्धे दे सरूप दे विच जदों असीं बाजीगरनियां दा गिद्धे दा मुढ देखदे आ, तो बाजीगरनियां दे गिद्धे विच भी मंगलाचरण दा विशेष स्थान आ, पर लोक नाच गिद्धे दीआं वख-वख वंनगियां अनुसार ये वक्खो वक्खरा नहीं, सिर्फ इक्को ही भावना वाला हुंदा। इत्थे मैं दस देना चाहुंदा कि बाकी सारियां जिन्नियां भी गिद्धे दीआं वंनगियां, चाहे वह कुड़ी तोर के पाया जाण वाला गिद्धा, चाहे वह मुंडे दा जदों आपां डोली लैके आउंदे आ वह गिद्धा, जां त्रिंजणां दा गिद्धा, उहनां दे मंगलाचरणी बोल आ जिहड़े वह उस गिद्धे की इंट्रो हुंदी आ, दसदे आ कि गिद्धा किस प्रकार दा है। पर बाजीगरनियां दे गिद्धे दे विच वखरेवा नहीं हुंदा, लोक नाच गिद्धे वांग इस गिद्धे दा मंगलाचरण भी टोली रूप टोली नमा रूप दे विच किसे गैबी शक्ति नूं ध्यांदेआं आम तौर पर यह करते बोली पा के किया जाता कि आई बाबा नानका जाई बाबा नानका, सुखियां वेलां नूं फल आई बाबा नानका, घड़ी कोई सुलखणी लियाई बाबा नानका। सो इस तों पहलां विआह शादी वाले घरां दे विच जदों ये बाजीगरनियां जांदियां तो कोई संबोधनी शब्दों दे नाल उस घर विच अपने आउण बारे ठीक उवें ही जानकारी दिंदियां, जिवें नानका मेल विचलियां मिलणा, पिंड की जूह में वड़न सार दोहे लाउंदियां सी, पिंड के शकीन गभरिया गभरुआ के साथ विच बैठे बाबिआं नूं टिच करके लंघदियां सी, पर बाजीगरनियां दीआं इह संबोधनी सुरां हुंदियां तां हन पर उह मंगलमई वचन हुंदियां, दुद्धां नूं जाग लगे रहण, घरां नूं भाग लगे रहण, ओह बैठा मुंडे दा प्यो खा के कुंटल घिओ डर करके आए बोलदियां। सो उहदे विच नाटकी उहदा उहनां दा तत्व भी मौजूद हुंदा। अपरोकत मंगलमई वचन जिथे देखण सुधारण पद्धर ते हासा ठिठा लगता है, उत्थे इहदे विच खुशियां वाले घर की सलौता करदे आ, उत्थों रिजक की उहदी उहनां दी सलौता करदे आ, उत्थों ज़्यादा लाग लैण की जिहड़ी आ उहनां दी इच्छा उह विच देखण नूं मिलदी आ। गिद्धे दे मध्य दे विच जदों असीं देखदे आ ते उत्थे बोलियां जिहड़ियां हैगियां उह थोड़ा तेज़ चलदियां हो जांदियां, पर लोग ना बाजीगरनियां दे गिद्धे दा मध भी बोलियां दी ना टुटन वाली तेज चाल ते पूरे घेरे दीआं औरतां दी एक सर ताड़ी दी ताल नाल अगे वधदा पहलां नालों तेज हो जांदा है, पर लोक नाच गिद्धे दीआं बोलियां वांग बाजीगरनियां दे गिद्धे विचलियां बोलियां अंदर रूपाकार पक्खों बहुती वन समानता नहीं मिलदी। आम तौर ते इस गिद्धे अंदर लंबीआं बोलियां दी थां केवल निक्कीआं जां दो तुकीआं बोलियां ही पाईआं जांदीआं, अजिहा इस करके भी मैनूं लगदा संभव है कि दो तुकीआं बोलियां दे अंदर समें ते स्थिति अनुसार मौके ते हेर फेर जल्दी कर लिया जांदा है, संदर्भ छेती बदल लिया जांदा है, लंबी बोली अंदर करना शायद मुश्किल आ। बाजीगरनियां दे गिद्धे दीआं बोलियां दे विचों मैं कुछ एग्जाम्पल कोट कीतीआं, खटके लिया खरोट मुंडे दे डैडी तो लैना सौदा खरोट मुंडे दे डैडी तो, खटके लिया कां वेला तां सजदा वेला वा। सो एक ना टुटन योग इक्को ही रिदम ते मैं गल अगे भी करूँगा कि ये गिद्धे दे विच ये फर्क आ कि इहदी लय आ जिहड़ी उह इक्को ही सैट हुंदी आ, पर जिहड़ा पिंड विच गिद्धा पैंदा उहदे विच कोई घग्गे बोल वाली भी बोल सकदी आ, कोई बजुर्ग भी बोलदी आ, कोई मटियार भी बोलदी आ, कोई व्यौहता भी बोलती आ, सो उहदे वोकल कार्ड्स जिहड़े आ चेंज हुंदे आ, जिहड़ी उहदी पिच आ इस गिद्धे दी इक्को ही रहिंदी आ। एक मैं गल कीती कि रूपाकार जिवें हुण डैडी आ उत्थे फुफड़ लाउणा सौखा हो जांदा चेंज करना, उत्थे मां दी थां ते जिहड़ा हैगा भाईआ सैट करना जां भूआ विच फ्रेज आ जिहड़ा सैट कर लिया सौखा हो जांदा। अपरोकत बोलियां नूं जेकर रूपाकार पक्खों देखिए तां ज़्यादातर दो तुकियां हुंदियां, ये मैं सारा छड्डदा होया गिद्धे माझी अते दुआबे अंदर मरासना दीआं बोलियां दी ताल मालवे विचले बाजीगरनियां दे गिद्धे नालों कुछ धीमी ते लमकावी हुंदी है। मालवे विचले गिद्धे अंदर केवल ताड़ी दी वरतों की जाती है, जदों कि माझे दुआबे विच औरतां थाली बाल्टी परात जां किसी खाली पीपा डब्बे नूं खड़काउंदियां बोली नूं रिदम दिंदियां। एक ध्यान देने योग नुकता यह भी सामने आया कि इन्हां इलाकों अंदर पाईआं जाण वालीआं बोलियां गीत काव वर्गीआं भी हुंदियां, जिन्हां दे हर बंद अंदर स्थाई दी पहली सतर इक्को रहिंदी है, जदों कि बाकी बंद लड़ीदार प्रबंध हेठ पात्र बदलदे होए अगे वधदे जांदे आ। मरासना इस नूं घेरे अंदर हत्थां ते अखां दे इशारिआं नाल बाहां नूं उलारदियां तुरियां फिरदियां झूम झूम के गाउंदियां देखीआं गईआं, वह इन्हां बोलियां नूं गाउंदियां बोलियां विचले शब्दां अनुसार घेरे अंदर नाटकी मंचन भी करदियां, जिवें हेठली गीतनुमा बोली आ मैं ताए दी होगी बल्ले बल्ले, ये लंबा प्रसंग आ, कदे ताई दी आ, कदे प्यो दी आ, कदे मामे दी आ, कदे चाचे दी आ, ताई दी लाल मरुती चले, तो उवें ही उहो उत्थे डिस्क्राइब कर दिंदियां, उह जेस्चर्स उवें ही बना दिंदियां। सो मैनूं लगदा इह जिहड़ा हैगा चाहे वह तमाशा डायरैक्टली इस गिद्धे च नहीं हुंदा पर उहदे तत्त आ जिहड़े उह देखणे बणदे आ।
इस प्रकार जिवें वेलां हुंदियां रहिंदियां हैं तो फिर गिद्धे का पेड़ मग जांदा। जदों गिद्धे का पेड़ मग जांदा इहदे विच किते किते मुंडे फुफड़ जीजे जदों अंदर आ जांदे आ तां फिर बोलियां का रुख बदल जांदा, जिहनूं कई अश्लील कह दिंदे आ, पर मैनूं लगदा इह कोई बहुतियां अश्लील नहीं, इह उही भावां की पेशकारी आ जिन्हां नूं असीं गिद्धे के बाकी दूसरे रूपां दे विच विचारने आ। गिणे हसदी दे दंद कहिंदा तेरे मेरे तो पसंद, मेरे सिर तो दुपट्टा उड लै गया, मुंडा मूवी वाला मेरी फोटो खिंच लै गया। सो इदां दे अजिहियां बोलियां नूं आम तौर पर लोग, चलो ये भी मैं छड्डदा, गिद्धे दे इस मध अंदर मालवे ते माझी ते दुआबे विचले बाजीगरनियां जां मरासना दे गिद्धे अंदर एक सांझी गल जो देखण नूं मिलदी आ ਉਹ ਇਹ ਆ ਕਿ ਗਿੱਧੇ ਦੇ ਮੱਧ ਵਿੱਚ ਜਾ ਕੇ ਗਾਇਨ ਮੰਡਲੀ ਗਿੱਧੇ ਦੀਆਂ ਬੋਲੀਆਂ ਨੂੰ ਛੱਡ ਕੇ ਪੰਜਾਬੀ ਰਿਕਾਰਡ ਗਾਇਕੀ ਵਿਚਲੇ ਪਾਪੂਲਰ ਗੀਤਾਂ ਨੂੰ ਵੀ ਆਪਦੀ ਟੋਨ 'ਚ ਗਾਉਂਦੀਆਂ। ਇਹਨਾਂ ਗੀਤਾਂ ਵਿੱਚ ਦੇ ਦੇ ਗੇੜਾ ਸ਼ੌਂਕ ਦਾ ਨਨਾਣੇ ਜਾਂ ਚੀਰੇ ਵਾਲਿਆ ਜਾਂ ਪੱਟੂ ਫਿਰਦਾ, ਮਤਲਬ ਕਈ ਗੀਤ ਆ ਜਿਹੜੇ ਤੁਸੀਂ ਵੀਡੀਓਜ਼ ਦੇ ਵਿੱਚ ਆਮ ਹੀ ਸੋਸ਼ਲ ਉਹਦੇ ਮਾਧਿਅਮ ਰਾਹੀਂ ਦੇਖਦੇ ਹਾਂ। ਹੈਰਾਨੀ ਦੀ ਗੱਲ ਇਹ ਹੈ ਕਿ ਉਹ ਇਸ ਗਾਇਨ ਮੰਡਲੀ ਵਿਚਲੀਆਂ ਔਰਤਾਂ ਇਹਨਾਂ ਰਿਕਾਰਡ ਗੀਤਾਂ ਦੀ ਲੈਅ ਅਤੇ ਧੁਣ ਆਪਣੀ ਤਾੜੀ ਦੇ ਹਿਸਾਬ ਦੇ ਨਾਲ ਆਪ ਸੈੱਟ ਕਰਦੀਆਂ, ਨਾ ਕਿ ਰਿਕਾਰਡ ਹੋਏ ਗੀਤ ਦੀ ਹੂ ਹੂ ਨਕਲ ਕਰਦੀਆਂ। ਇਹੀ ਇਹਨਾਂ ਦੀ ਕ੍ਰੀਏਟੀਵਿਟੀ ਹੈ ਇਹਦੇ ਵਿੱਚ। ਗਿੱਧੇ ਦੇ ਅੰਤ ਦੇ ਵਿੱਚ ਇਹ ਮੁਟਿਆਰਾਂ ਔਰਤਾਂ ਜਿਹੜੀਆਂ ਇਹ ਉਸ ਘਰ ਜਿੱਥੋਂ ਵਧਾਈ ਮੰਗਣ ਆਈਆਂ ਉਹਦੀ ਸ਼ੋਭਾ ਕਰਦੀਆਂ ਹੋਈਆਂ ਅਤੇ ਭਵਿੱਖ ਦੇ ਪ੍ਰਤੀ ਜਿਹੜਾ ਹੈਗਾ ਆਸਵੰਦ ਰਹਿੰਦੀਆਂ ਇਹ ਉਚਾਰਦੀਆਂ, ਲਾਈ ਲਾਈ ਵੇ ਤੂੰ ਲਾਈ ਬਾਬਾ ਵਿਹੜੇ ਫੁੱਲਾਂ ਦੀ ਵਰਖਾ ਲਾਈ, ਜਾਂ ਫਿਰ ਹਾਂ ਇਹ ਇੱਕ ਇਹਦੇ ਵਿੱਚ ਹੈ ਕਿ ਇਸ ਵਿਹੜੇ ਵਿੱਚ ਫੁੱਲਾਂ ਦੀ ਵਰਖਾ ਫੁੱਲਾਂ ਵਾਲੀ ਵੇਲ ਵਧਾਈ। ਅਤੇ ਇਹਨੂੰ ਜਦੋਂ ਅਸੀਂ ਨਾਰੀ ਪੱਖ ਤੋਂ ਜਾਂ ਉਸ ਪੱਖ ਤੋਂ ਦੇਖਦੇ ਹਾਂ ਲੋਕਧਰਾਈ ਪੱਖ ਤੋਂ, ਤਾਂ ਮੈਨੂੰ ਲੱਗਦਾ ਉਹ ਫੁੱਲਾਂ ਵਾਲੀ ਵੇਲ ਦਾ ਵਧਣਾ ਘਰ ਦੇ ਵਿੱਚ ਮੁੰਡੇ ਦਾ, ਅਤੇ ਜੇ ਮੁੰਡਾ ਹੋਊਗਾ ਤਾਂ ਅਗਲੀ ਵਾਰ ਲੋਹੜੀ 'ਤੇ ਆਉਣਗੀਆਂ। ਸੋ ਇਹਦੇ ਵਿੱਚ ਉਹਨਾਂ ਦੀਆਂ ਆਸਾਂ ਜਿਹੜੀਆਂ ਹੈਗੀਆਂ ਉਹ ਭਰੀਆਂ ਹੋਈਆਂ। ਜੇ ਉਹ ਨਹੀਂ ਦਿੰਦੇ ਮੰਨ ਲਓ ਜਾਂ ਉਹ ਕਿਤੇ ਨਾ ਕਿਤੇ ਕਰ ਰਹੇ ਆ ਵੀ ਘੱਟ ਦੇ ਰਹੇ ਆ ਲਾਗ, ਜਾਂ ਦੇਣਾ ਭੁੱਲ ਜਾਂਦੇ ਆ ਤਾਂ ਕਾਫੀ ਚਿਰ ਹੋ ਜਾਂਦਾ ਇਹਨਾਂ ਨੂੰ ਨੱਚਦੀਆਂ ਨੂੰ, ਤਾਂ ਇਹ ਉਵੇਂ ਹੀ ਆ ਕਿ ਜਾਗੋ ਵਿੱਚੋਂ ਤੇਲ ਮੁੱਕਿਆ ਕਿ ਹਾਲ ਭੁਮੱਕੜਾ ਤੇਰਾ, ਤੇ ਉਵੇਂ ਹੀ ਇਹ ਕਹਿੰਦੀਆਂ ਵਧਾਵਿਆ ਵੀ ਪੋਸਤਾਂ ਨੂੰ ਲੱਗ ਗਏ ਨੇ ਗੋਡੇ, ਵਧਾਵਿਆ ਵੀ ਨੱਚਦੀਆਂ ਦੇ ਰਹਿ ਗਏ ਨੇ ਗੋਡੇ। ਸੋ ਇਹ ਇਸ਼ਾਰਾ ਵੀ ਇੱਦਾਂ ਆਪਦੇ ਕਰ ਜਾਂਦੀਆਂ। ਸੋ ਜੋ ਇਹਦੇ ਵਿੱਚੋਂ ਸਾਰੀ ਡਿਸਕਸ਼ਨ ਦੇ ਵਿੱਚੋਂ ਦੋ ਚਾਰ ਪੱਖ ਮੈਂ ਜਿਹੜੇ ਕੱਢੇ ਆ ਜਿਨ੍ਹਾਂ ਵਿੱਚ ਸਾਂਝਿਆਂ ਵੀ ਆ ਉਸ ਗਿੱਧੇ ਦੇ ਨਾਲ ਲੋਕ ਨਾਚ ਨਾਲ ਅਤੇ ਨਖੇੜੇ ਵੀ ਆ ਉਹ ਮੈਂ ਜਲਦੀ ਜਲਦੀ ਤੁਹਾਡੇ ਨਾਲ ਸਾਂਝੇ ਕਰਦਾ। ਗਿੱਧਾ ਪੰਜਾਬ ਦੀਆਂ ਸੁਆਣੀਆਂ ਦਾ ਲੋਕ ਨਾਚ ਆ, ਜਦੋਂ ਕਿ ਬਾਜੀਗਰਨੀਆਂ ਜਾਂ ਮਰਾਸੀਆਂ ਦਾ ਗਿੱਧਾ ਮੰਗਤੀਆਂ ਦੀ ਟੋਲੀ ਨੂੰ ਮੰਗਾਇਣ ਬਣ ਗਈ ਆ। ਬਾਜੀਗਰਨੀਆਂ ਦੇ ਗਿੱਧੇ ਵਿੱਚ ਨੱਚਣ ਵਾਲੀਆਂ ਔਰਤਾਂ ਲੋਕ ਨਾਚ ਗਿੱਧੇ ਦੇ ਤਹਿਤ ਨੱਚਣ ਵਾਲੀਆਂ ਔਰਤਾਂ ਦੇ ਮੁਕਾਬਲਤਨ ਆਪਣੇ ਭਾਵਾਂ ਦਾ ਕਥਾਰਸਿਸ ਘੱਟ ਕਰਦੀਆਂ, ਜਦੋਂ ਕਿ ਉਹਨਾਂ ਦਾ ਕਿਉਂਕਿ ਉਹਨਾਂ ਦੇ ਨੱਚਣ ਦਾ ਮੁੱਖ ਮਕਸਦ ਵਧਾਈ ਵਾਲੇ ਘਰ ਦੇ ਵਿੱਚੋਂ ਲਾਗ ਲੈਣਾ ਹੁੰਦਾ। ਲੋਕ ਨਾਚ ਗਿੱਧੇ ਵਿਚਲਾ ਕੋਈ ਸਮਾਂ ਨਿਰਧਾਰਿਤ ਨਹੀਂ ਕੀਤਾ ਗਿਆ ਹੁੰਦਾ, ਕੋਟ ਜਿਉਂ ਜਿਉਂ ਗਿੱਧਾ ਮੱਗਦਾ ਰਹਿੰਦਾ ਹੈ ਨੱਚਣ ਵਾਲੀਆਂ ਕੁੜੀਆਂ ਆਪਣੇ ਆਪ ਬਦਲਦੀਆਂ ਰਹਿੰਦੀਆਂ ਹੈ, ਜੋਤ ਤੋਂ ਜੋਤ ਗਿੱਧੇ ਦੀ ਲਾਟ ਮੱਚਦੀ ਆ, ਸੁਹਿੰਦਰ ਸਿੰਘ ਬੰਜਾਰਾ ਬੇਦੀ ਦੀ ਕੋਟ ਆ। ਜਦੋਂ ਕਿ ਬਾਜੀਗਰਨੀਆਂ ਦੇ ਗਿੱਧੇ ਵਿੱਚ ਵੀ ਸਮੇਂ ਦੀ ਕੋਈ ਨਿਰਧਾਰਿਤ ਸੀਮਾ ਨਹੀਂ, ਜਦੋਂ ਤੱਕ ਵਿਹਲਾਂ ਹੁੰਦੀਆਂ ਰਹਿੰਦੀਆਂ ਨੱਚਦੀਆਂ ਰਹਿੰਦੀਆਂ ਅਤੇ ਉਦੋਂ ਬਾਅਦ ਇਹ ਬੰਦ ਹੋ ਜਾਂਦਾ। ਅਸਲ ਪਿੜ ਵਿੱਚ ਮੁਟਿਆਰਾਂ ਦੀ ਗਿਣਤੀ ਬੇਹਿਸਾਬੀ ਹੈ, ਜਦੋਂ ਕਿ ਬਾਜੀਗਰਨੀਆਂ ਦੇ ਗਿੱਧੇ ਅੰਦਰ ਨੱਚਣ ਵਾਲੀਆਂ ਗਿਣਤੀਆਂ ਗਿਣਤੀ 2 ਤੋਂ ਲੈ ਕੇ 10-12 ਔਰਤਾਂ ਤੱਕ ਹੁੰਦੀ ਆ। ਦੁਆਬੇ ਦੇ ਵਿੱਚ ਇੱਕ ਢੋਲਕੀ ਵਾਲਾ ਵੀ ਕਈ ਵਾਰ ਉਹ ਆਪਦੇ ਘਰੋਂ ਹੀ ਕੋਈ ਲੈ ਕੇ ਜਾਂਦੀਆਂ। ਬਾਜੀਗਰਨੀਆਂ ਦੇ ਗਿੱਧੇ ਅੰਦਰ ਬਹੁਤੀ ਵਾਰ ਪੰਜਾਬੀ ਰਿਕਾਰਡ ਗਾਇਕੀ ਵਿੱਚ ਇਹ ਪ੍ਰਚਲਿਤ ਗੀਤਾਂ ਨੂੰ ਤਾੜੀ ਦੀ ਤਾਲ 'ਤੇ ਗਾਇਆ ਜਾਂਦਾ, ਜਦੋਂ ਕਿ ਲੋਕ ਨਾਚ ਗਿੱਧੇ ਵਿੱਚ ਕੇਵਲ ਬੋਲੀਆਂ ਦੀ ਧੁਨ 'ਤੇ ਨੱਚਿਆ ਜਾਂਦਾ, ਭਾਵੇਂ ਕਿ ਕੁਛ ਤਮਾਸ਼ੀ ਆ ਜਿਹੜੇ ਉਹ ਸਥਾਈ ਅੰਤਰੇ ਦੀ ਯੋਗਤ ਦੇ ਗੀਤਾਂ ਵਾਂਗੂ ਹੁੰਦੇ ਵੀ ਆ। ਬਾਜੀਗਰਨੀਆਂ ਦੇ ਗਿੱਧੇ ਵਿੱਚ ਪਾਈਆਂ ਜਾਣ ਵਾਲੀਆਂ ਜ਼ਿਆਦਾਤਰ ਬੋਲੀਆਂ ਰੂਪਾਕਾਰਕ ਪੱਖੋਂ 2 ਸਤਰੀਆਂ, ਜ਼ਿਆਦਾਤਰ ਕਿਤੇ ਕਿਤੇ ਲੰਬੀ ਵੀ ਮਿਲੀ ਆ, ਜਦੋਂ ਕਿ ਲੋਕ ਨਾਚ ਗਿੱਧੇ ਅੰਦਰ 2 ਸਤਰੀ ਟੱਪੇ ਤੋਂ ਲੈ ਕੇ ਲੰਮੀ ਬੋਲੀ ਵਰਗੀਆਂ ਕਈ ਰੂਪਾਕਾਰਕ ਵੰਨਗੀਆਂ ਮੌਜੂਦ ਆ। ਉਹ ਤੁਸੀਂ ਡਾਕਟਰ ਨਾਰ ਸਿੰਘ ਹੋਰਾਂ ਦੀ ਕਿਤਾਬ ਜਾਂ ਮੈਡਮ ਚਰਨਜੀਤ ਹੋਰਾਂ ਦੀ ਜਾਂ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਕੰਮ ਕੀਤਾ ਉਹਦੇ ਵਿੱਚ ਬੋਲੀਆਂ ਦੀਆਂ ਵੰਨਗੀਆਂ ਦੇਖ ਸਕਦੇ ਹੋ। ਲੋਕ ਨਾਚ ਗਿੱਧੇ ਅੰਦਰ ਬੋਲੀਆਂ ਪਾਉਣ ਵਾਲੀਆਂ ਔਰਤਾਂ ਵੱਖੋ ਵੱਖਰੀਆਂ ਹੁੰਦੀਆਂ, ਸੋ ਉਹਨਾਂ ਦੀ ਪਿੱਚ ਵੱਖੋ ਵੱਖਰੀ ਹੁੰਦੀ ਆ। ਮੈਂ ਗੱਲ ਕਰ ਰਹੀ ਹਾਂ ਇਹਨਾਂ ਦੀ ਵੋਕਲ ਕਾਰਡ ਇੱਕੋ ਹੀ ਉਹ 'ਤੇ ਸੈੱਟ ਹੋਈ ਹੁੰਦੀ ਆ ਪਿੱਚ, ਅਤੇ ਬੋਲੀਆਂ ਦੀ ਜਿਹੜੀ ਧੋਣ ਆ ਜਾਂ ਉਹਦੀ ਲੈ ਆ ਉਹ ਇੱਕੋ ਹੀ ਹੁੰਦੀ ਆ। ਇੱਕ ਜਿਹੜੀ ਇੰਪੋਰਟੈਂਟ ਗੱਲ ਮੈਨੂੰ ਇੱਕ ਫੀਲਡ ਵਰਕ 'ਚ ਮਿਲੀ ਸੀ, ਮੈਂ ਸਾਂਝੀ ਕਰਦਾ ਕਿ ਲੋਕ ਨਾਚ ਗਿੱਧੇ ਦੇ ਪ੍ਰਾਪਤ ਸਮੇਂ ਅੰਦਰ ਗਿੱਧਾ ਤਾੜੀ ਅਤੇ ਅੱਡੀ ਦੀ ਥਾਪਨਾ ਨੱਚਿਆ ਜਾਂਦਾ ਸੀ, ਜਦੋਂ ਕਿ ਹੁਣ ਚਾਹੇ ਉਹ ਯੁਵਕ ਮੇਲੇ ਆ ਉਹਨਾਂ ਦੇ ਗਿੱਧੇ ਦੀ ਪੇਸ਼ਕਾਰੀ ਦਿੰਦੀਆਂ ਮੁਟਿਆਰਾਂ ਗਿੱਧੇ ਵਿਚਲੀਆਂ ਬਹੁਤੀਆਂ ਤਾੜੀਆਂ ਲੱਕ ਤੋਂ ਥੱਲੇ ਥੱਲੇ ਜਾਂ ਇਹਦੇ ਬਰਾਬਰ ਘੁਮਾਉਂਦੀਆਂ ਮਾਰਦੀਆਂ। ਜਿੰਨੇ ਵੀ ਗਿੱਧੇ ਦੇ ਉਹ ਸਟੈਪ ਕਰਦੀਆਂ ਉਹ ਜ਼ਿਆਦਾਤਰ ਲੱਕ ਤੋਂ ਥੱਲੇ ਹੁੰਦੇ ਆ। ਜਦੋਂ ਇਸ ਬਾਬਤ ਮੈਂ ਘਰੇਲੂ ਵਿਆਹ ਦੌਰਾਨ ਇੱਕ ਮੁਕਤਸਰ ਦੇ ਵਿੱਚ ਵਿਆਹ ਸੀ, ਮੁਕਤਸਰ ਸਾਹਿਬ ਦੇ ਵਿੱਚ ਬਰਕੰਦੀ ਪਿੰਡ ਆ, ਉੱਥੋਂ ਦੀ ਮੈਨੂੰ ਇੱਕ ਔਰਤ ਮਿਲੀ 55 ਸਾਲ ਦੀ ਔਰਤ ਸੀ, ਤਾਂ ਮੈਂ ਉਹਨੂੰ ਪੁੱਛਿਆ ਤਾਂ ਉਹਨੇ ਕਿਹਾ ਉਹਦੀ ਕੋਟ ਆ ਕਿ ਅੱਜ ਕੱਲ੍ਹ ਕੁੜੀਆਂ ਕਿਹੜਾ ਗਿੱਧਾ ਪਾਉਂਦੀਆਂ, ਐਵੇਂ ਬਸ ਪੋਲੀਆਂ ਪੋਲੀਆਂ ਤਾੜੀਆਂ ਜਿਹੀਆਂ ਮਾਰ ਕੇ ਹੱਥਾਂ 'ਚ ਝਾੜਦੀਆਂ ਜਿਵੇਂ ਪਲੇਥਨ ਝਾੜਦੀਆਂ ਹੋਣ। ਗਿੱਧਾ ਤਾਂ ਸਾਡੇ ਵੇਲੇ ਹੁੰਦਾ ਸੀ, ਜਦੋਂ ਬੁੜੀਆਂ ਦੂਰੀਆਂ ਉਹ ਨੱਚਦੀਆਂ, ਕਦੇ ਲੱਕ 'ਤੇ ਹੱਥ ਧਰਦੀਆਂ, ਕਦੇ ਢਾਕ ਮਰੋੜ ਪੈਰ ਬਾਹਰ ਕੱਢ ਕੇ ਲੱਕ ਮਾਰਦੀਆਂ, ਕਦੇ ਬਾਹਾਂ ਨੂੰ ਲਾਰਦੀਆਂ ਫਿਰ ਹੱਥਾਂ ਨੂੰ ਬਰਾਬਰ ਲਿਆ ਤਾੜੀ ਮਾਰਦੀਆਂ, ਕਦੇ ਮੂੰਹ ਨੂੰ ਤਾਂ ਚੁੱਕ ਕੇ ਬਰੋਬਰ ਤਾੜੀ ਮਾਰਦੀਆਂ, ਕਦੇ ਲੁੱਡੀ ਵੀ ਪਾਉਂਦੀਆਂ, ਵਿੱਚ ਵਿੱਚ ਬੰਦਿਆਂ ਵਾਂਗੂ ਭੰਗੜਾ ਵੀ ਪਾਉਂਦੀਆਂ, ਅਤੇ ਉਹ ਤਾਂ ਚੁੱਕ ਕੇ ਚੁਟਕੀ ਵੀ ਮਾਰਦੀਆਂ, ਜਿਰ ਜਿਦ ਕੇ ਇੱਕ ਦੂਜੀ ਦੇ ਸਾਹਮਣੇ ਆਹਮੋ ਸਾਹਮਣੇ ਝਾਕਦੀਆਂ।
ਕਦੇ ਮੂੰਹ ਵਿੱਚ ਹਵਾ ਭਰ ਕੇ ਅੱਖਾਂ ਦੇ ਡੇਲੇ ਘੁਮਾ ਕੇ ਇੱਕ ਵੱਖਰਾ ਰੋਹ ਕੱਢਦੀਆਂ। ਇੰਝ ਕਰਦੀਆਂ ਉਹ ਇੱਕ ਦੂਜੀ ਨਾਲ ਭਿੜਦੀਆਂ ਹੋਈਆਂ ਰਾਹ ਨਾ ਦਿੰਦੀਆਂ। ਦੇਖਣ ਵਾਲੇ ਨੂੰ ਹੁਣ ਵੀ ਲੱਗਦਾ ਕਿ ਹੁਣ ਵੀ ਲੜੀਆਂ ਹੁਣ ਵੀ ਲੜੀਆਂ। ਮੁੱਕਦੀ ਗੱਲ ਇਹ ਆ ਕਿ ਗਿੱਧਾ ਸਿਰ ਤੋਂ ਵਾਰ ਨਹੀਂ ਕਰਦਾ ਹੋਇਆ, ਜਿੱਥੇ ਧੁਰ ਅੰਦਰ ਆਪਣੀ ਪਰਿਕਰਮਾ ਕਰਦਾ ਉੱਥੇ ਔਰਤ ਦੇ ਅੰਦਰਲੇ ਜੋਸ਼ ਵਿੱਚ ਖੀਵੀ ਹੋ ਕੇ ਉਹਦਾ ਆਪਾ ਵਾਰਨ ਦਾ ਵੀ ਪ੍ਰਤੀਕ ਹੈ ਪ੍ਰਗਟਾ। ਜਦੋਂ ਅਸੀਂ ਇਸ ਤੱਥ ਵਿੱਚ ਰੋਸ਼ਨੀ ਦੇ ਵਿੱਚ ਬਾਜੀਗਰਨੀਆਂ ਦਾ ਗਿੱਧਾ ਵੇਖਦੇ ਹਾਂ ਤਾਂ ਉਹਦੇ ਵਿੱਚ ਤਾੜੀ ਤਾਂ ਹੈ ਪਰ ਤਾੜੀ ਦਾ ਨਾਚ ਘੱਟ। ਘੇਰੇ ਵਿੱਚ ਬਾਕੀ ਖੜੀਆਂ ਔਰਤਾਂ ਇੱਕ ਸਾਰ ਬੋਲੀਆਂ ਨਾਲ ਤਾੜੀ ਮਾਰਦੀਆਂ, ਪਰ ਘੇਰੇ ਵਿੱਚਲੀਆਂ ਔਰਤਾਂ ਤਾੜੀ ਮਾਰ ਕੇ ਨੱਚਣ ਦੀ ਥਾਂ ਹੱਥਾਂ 'ਤੇ ਅੰਗ ਲਹਿਰੀਆਂ ਸਦਕਾ ਬੋਲੀਆਂ ਵਿਚਲੇ ਭਾਵਾਂ ਦਾ ਕਥਾਰਸਿਸ ਕਰਦੀਆਂ। ਬਹੁਤੀ ਵਾਰ ਦੋ ਜਣੀਆਂ ਘੇਰੇ ਵਿੱਚ ਗੇੜੇ ਕੱਢਦੀਆਂ, ਹੱਥਾਂ ਦੀਆਂ ਦਾਵਾਂ ਦੇ ਲੱਕ ਨੂੰ ਹਿਲਾਉਂਦੀਆਂ, ਕੇਵਲ ਬੋਲੀਆਂ ਦੇ ਬੋਲ ਹੀ ਬੋਲਦੀਆਂ। ਜੇ ਕਹਿ ਲਿਆ ਜਾਵੇ ਕਿ ਨੱਚਦੀਆਂ ਘੱਟ ਆ ਬਲਕਿ ਕੋਰੀਓਗ੍ਰਾਫੀ ਜ਼ਿਆਦਾ ਕਰਦੀਆਂ ਦਾਵਾਂ ਦੀ, ਤਾਂ ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਗੀ। ਆਮ ਤੌਰ 'ਤੇ ਗਿੱਧੇ ਵਿੱਚ ਆਗੂ ਧਿਰ ਬੋਲੀ ਪਾ ਕੇ ਮੁਦਰਾਵਾਂ ਨਾਲ ਨੱਚਦੀ ਆ। ਇਹਨਾਂ ਦਾ ਪੂਰਾ ਸਵਾਦ ਤਾਂ ਉਦੋਂ ਆਉਂਦਾ ਜਦ ਗਿੱਧੇ ਦੀ ਮੌਜ ਮਾਨਣ ਵਾਲੀ ਇਸਤਰੀ ਪੁਰਸ਼ ਇਹਨਾਂ ਬੋਲੀਆਂ ਨੂੰ ਨੱਚਦੀਆਂ ਸੁਰਾਂ ਵਿੱਚ ਗਾਉਂਦੇ ਆ। ਜਿੰਨੀ ਦੇਰ ਉਹ ਬੋਲੀ ਪਾ ਕੇ ਦਾਵਾਂ ਨਾਲ ਨੱਚਦੀਆਂ, ਉਹਨਾਂ ਚਿਰ ਬਾਕੀ ਪਿੜ ਵਾਲੀਆਂ ਔਰਤਾਂ ਪਾਛੂ ਦੇ ਤੌਰ 'ਤੇ ਤਾੜੀ ਦੀ ਤਾਲ ਦਿੰਦੀਆਂ। ਅਖੀਰਲੇ ਤੋੜੇ 'ਤੇ ਆਗੂ ਦੇ ਪਾਛੂ ਰਲ ਕੇ ਬੋਲਦੇ, ਪਰ ਬਾਜੀਗਰਨੀਆਂ ਦੇ ਗਿੱਧੇ ਅੰਦਰ ਬੋਲੀਆਂ ਵਿਚਲੇ ਭਾਵ ਉਹਨਾਂ ਦੇ ਧੁਰ ਅੰਦਰੋਂ ਨਿਕਲਣ ਦੀ ਥਾਂ ਲਾਗ ਲੈਣ ਤੱਕ ਕੇਂਦਰਿਤ ਹੁੰਦੇ ਆ। ਦੂਜੀ ਗੱਲ ਇਹ ਗਿੱਧੇ ਦੇ ਅੰਦਰ ਆਗੂ ਅਤੇ ਪਾਛੂ ਦੋਨੋਂ ਹੀ ਧਿਰਾਂ ਬਰਾਬਰ ਲਗਾਤਾਰਤਾ ਨਾਲ ਬੋਲੀਆਂ ਪਾਉਂਦੀਆਂ। ਸੋ ਇੱਥੇ ਬੋਲੀ ਦੀ ਪਹਿਲੀ ਸਤਰ ਤੋਂ ਲੈ ਕੇ ਉਹਦੇ ਤੋੜੇ ਤੱਕ ਦੀ ਸਾਰੀ ਸ਼ਬਦਾਵਲੀ ਪੂਰੀ ਦੀ ਪੂਰੀ ਗਾਇਨ ਮੰਡਲੀ ਰਲ ਕੇ ਬੋਲਦੀ ਆ। ਦੂਜੀ ਗੱਲ ਇੱਥੇ ਘੇਰੇ ਵਿੱਚ ਨੱਚਣ ਵਾਲੀ ਧਿਰ ਵੀ ਬਹੁਤੀ ਵੇਰ ਨਹੀਂ ਬਦਲਦੀ, ਜਦੋਂ ਕਿ ਲੋਕ ਨਾਚਾਂ ਵਿੱਚ ਤਕਰੀਬਨ ਇੱਕ ਜਾਂ ਦੋ ਬੋਲੀਆਂ ਤੋਂ ਬਾਅਦ ਔਰਤਾਂ ਬਦਲ ਜਾਂਦੀਆਂ। ਸੋ ਤਕਨੀਕੀ ਪੱਧਰ 'ਤੇ ਬਾਜੀਗਰਨੀਆਂ ਦੇ ਗਿੱਧੇ ਅੰਦਰ ਲੋਕ ਨਾਚ ਗਿੱਧੇ ਵਾਲੀ ਆਗੂ ਪਾਛੂ ਵਾਲੀ ਧਿਰ ਕਾਰਜਸ਼ੀਲ ਨਹੀਂ ਹੁੰਦੀ, ਸਗੋਂ ਸਾਰੀਆਂ ਔਰਤਾਂ ਰਲ ਕੇ ਇੱਕੋ ਸੁਰ ਵਿੱਚ ਬੋਲੀਆਂ ਦਾ ਗਾਇਨ ਕਰਦੀਆਂ। ਲੋਕ ਨਾਚ ਗਿੱਧੇ ਦੀ ਅਸਲ ਪੇਸ਼ਕਾਰੀ ਅੰਦਰ ਔਰਤਾਂ ਗੋਲ ਘੇਰੇ ਅੰਦਰ ਨੱਚਦੀਆਂ। ਇਸ ਘੇਰੇ ਦਾ ਕਿਸੇ ਪਾਸੇ ਵੱਲ ਵੀ ਮੂੰਹ ਖੁੱਲ੍ਹਾ ਨਹੀਂ ਹੁੰਦਾ ਰੱਖਿਆ ਜਾਂਦਾ, ਕਿਉਂਕਿ ਇਸ ਵਿਚਲੀਆਂ ਔਰਤਾਂ ਦਰਸ਼ਕ ਅਤੇ ਪੇਸ਼ਕਰਤਾ ਦੋਨੋਂ ਆਪ ਹੁੰਦੀਆਂ। ਜਦੋਂ ਕਿ ਬਾਜੀਗਰਨੀਆਂ ਦਾ ਗਿੱਧਾ ਪੇਸ਼ਕਾਰੀ ਕਲਾ ਹੋਣ ਕਰਕੇ ਇਸ ਦੇ ਦਾਇਰੇ ਦਾ ਆਕਾਰ ਡੀ ਅਰਧ ਗੋਲੇ ਵਾਂਗ ਹੁੰਦਾ, ਜਿਵੇਂ ਯੂਥ ਫੈਸਟੀਵਲਾਂ 'ਚ ਅਸੀਂ ਦੇਖਦੇ ਹਾਂ, ਜਿਸ ਵਿੱਚ ਘੇਰੇ ਦਾ ਮੂੰਹ ਖੁਸ਼ੀ ਵਾਲੇ ਘਰ ਵਿਚਲੇ ਮੌਜੂਦ ਦਰਸ਼ਕਾਂ ਵੱਲ ਸਾਹਮਣੇ ਰੱਖ ਕੇ ਉਹ ਬੋਲੀ ਪਾਉਂਦੀਆਂ ਅਤੇ ਗੋਲ ਕਤਾਰੇ ਦੇ ਵਿੱਚ ਨੱਚਦੀਆਂ। ਲੋਕ ਨਾਚ ਗਿੱਧੇ ਦੀ ਵੰਨਗੀ ਅੰਦਰ ਖਾਸ ਕਰਕੇ ਤੀਆਂ ਦੇ ਗਿੱਧੇ ਜਾਂ ਜੰਝ ਤੋਰ ਕੇ ਮੇਲਣਾ ਵੱਲੋਂ ਪਾਏ ਜਾਣ ਵਾਲੇ ਗਿੱਧੇ ਅੰਦਰ ਤਮਾਸ਼ੇ ਦਾ ਆਪਣਾ ਵੱਖਰਾ ਅਹਿਮ ਰੋਲ ਆ। ਜਦੋਂ ਕਿ ਬਾਜੀਗਰਨੀਆਂ ਵੱਲੋਂ ਵਿਸ਼ੇਸ਼ ਤੌਰ 'ਤੇ ਤਾਂ ਕੋਈ ਤਮਾਸ਼ਾ ਨਹੀਂ ਕੀਤਾ ਜਾਂਦਾ, ਪਰ ਉਹਨਾਂ ਵੱਲੋਂ ਬੋਲੀਆਂ ਦੀ ਪੇਸ਼ਕਾਰੀ ਦੌਰਾਨ ਕੀਤੀਆਂ ਜਾਣ ਵਾਲੀਆਂ ਨਾਟ ਅਦਾਵਾਂ ਵਿੱਚ ਤਮਾਸ਼ੇ ਦੇ ਲੱਛਣ ਹੁੰਦੇ ਆ, ਜਾਂ ਫਿਰ ਉਹ ਜਦੋਂ ਲਾਗ ਚੰਗਾ ਨਹੀਂ ਮਿਲਦਾ ਅਤੇ ਉਦੋਂ ਜਿਹੜਾ ਡਾਇਲੋਗ ਕਰਦੀਆਂ ਉਹਦੇ ਵਿੱਚ ਵੀ ਨਾਟਕੀ ਤੱਤ ਹੁੰਦੇ ਆ। ਸੋ ਮੁੱਕਦੀ ਗੱਲ ਇਹ ਆਖੀ ਜਾ ਸਕਦੀ ਹੈ ਕਿ ਭਾਵੇਂ ਬਾਜੀਗਰਨੀਆਂ ਜਾਂ ਮਰਾਸਣਾਂ ਦਾ ਗਿੱਧਾ ਪੰਜਾਬੀ ਲੋਕ ਨਾਚ ਗਿੱਧੇ ਤੋਂ ਪੂਰੀ ਤਰ੍ਹਾਂ ਭਿੰਨ ਹੈ, ਪਰ ਆਪਣੇ ਕਈ ਵਿਸ਼ੇਸ਼ ਲੱਛਣਾਂ ਸਦਕਾ ਇਸ ਦੀਆਂ ਕਈ ਮਹੀਨ ਤੰਦਾਂ ਅਚੇਤ ਤੌਰ 'ਤੇ ਇਸ ਲੋਕ ਨਾਚ ਗਿੱਧੇ ਨਾਲ ਜਾ ਜੁੜਦੀਆਂ ਹਨ, ਜਿਨ੍ਹਾਂ ਬਾਰੇ ਹਾਲੇ ਹੋਰ ਘੋਖਣ ਦੀ ਲੋੜ ਹੈ। ਭਾਵੇਂ ਇਹ ਗਿੱਧਾ ਨਿਰੋਲ ਰੂਪ ਵਿੱਚ ਮੰਗਤੀਆਂ ਦੀ ਟੋਲੀ ਗਾਇਣ ਵੰਨਗੀ ਹੈ, ਪਰ ਇਹਦਾ ਸੰਬੰਧ ਪੰਜਾਬੀ ਸੱਭਿਆਚਾਰ ਵਿਚਲੀਆਂ ਖੁਸ਼ੀਆਂ ਦੇ ਮੌਕਿਆਂ ਨਾਲ ਜੁੜਿਆ ਹੋਣ ਕਰਕੇ ਨਿਰਸੰਦੇਹ ਨੂੰ ਪਛਾਣਨ ਦੀ ਲੋੜ ਹੈ, ਨਹੀਂ ਤਾਂ ਇਹ ਧਿਰ ਦੀ ਲੋਕਧਾਰਾ 'ਤੇ ਇਤਿਹਾਸ ਹਾਸ਼ੀਏ 'ਤੇ ਧੱਕਿਆ ਰਹਿ ਜਾਵੇਗਾ। ਆਪ ਸਭ ਨੇ ਧਿਆਨ ਨਾਲ ਸੁਣਿਆ, ਬਹੁਤ ਬਹੁਤ ਸ਼ੁਕਰੀਆ।